जी गाइस माशाल्लाह साडा आ गया है आलू लोबिया। आलू लोबिया अस्सलाम वालेकुम जी, क्या हाल चाल है? तबीयत से ठीक है। मैं हूं बहादुर शेर साबरी और आप मेरा YouTube चैनल देख रहे हैं बख्तू फैमिली व्लॉग। चैनल हमारा सब्सक्राइब वाला शुरू में सार न्यू वीडियो तकरीबन जी। आज बैठे हैं घर तो बाहर, मैं कह जो घर तो बाहर है वीडियो स्टार्ट कर लीजिए। तकरीबन जी घर जिन्ना हवा नहीं लग रही, बाहर जी हवा जिन्ना आ रही है ना, यानी कि चली हुई है, आ नहीं रही घर, क्योंकि कंधा ने कंधा चार दीवारी में जी ना हवा नहीं लगती। तो मैं क्या जो ना दरवाजे बहने इत जी हवा ना काफ़ी अच्छी और बेहतर चंगी बेहतरीन हवा आ रही थी, सुकून आ रहा, मज़ा आ रहा है। और जी अज दिन ने जुमेरात का चार चुपेर जरा मौलवी चंदा जन्ना इकट्ठा कर रहे हैं जुमेरात वाले दिन करते हैं साढ़े को एक यानी कि साढ़े वाली मस्जिद पड़ोसी पिंड की मस्जिद। हाँ जी ऐ देखो जी हवा लग रही है, थोड़ा मैं दब दिखा रहा हिल रही है, क्योंकि होर तो दरख्त है ना कोई मौजूद को नहीं भी जरा ना हवा लगे तो मालूम हो भाई हवा चली हुई है। हूँ तो मालूम नहीं हो रही होनी क्योंकि इतने बैठे तो कोई पता नहीं हवा है या नहीं। ये महलूम जी चीज़ है ना वो रेल जी चीज़ हो ना वो ठीक होगी, अगर जो रेल ना बेचो वो चीज़ तो बंदा जो फिर देखना छड़ जाता गल। तो जी बैठे इस जगह पर जायजा कर रहे हैं भी इतने बैठे कि खुशबू आ रही है, किन्ना जिन्ना होश हवाश आ रहा, मज़ा आ रहा इतने बहन का भाई, क्योंकि ना जो भी इतों तकरीबन कोई भी लंघता ना वो नज़र आ जाता भी इतों कौन कोई जा रहा है या कोई आ रहा है, सारी डिटेल है ना वो मैनू मिल जाती है। तो बैठा अम्मी जान मैं आवाज़ मारेगी तो मैं जाना पानी चावल जाना तकरीबन और परली पिंड जो नुक्कर है ना उतों यानी कि जी साइड से मस्जिद उस पास जाना जाना पैना जी। ओ पानी भर लिया अम्मी जाना नाल ना टुरी आई वो तो बर्क देती मैं चाक ले आया। अस्सलाम वालेकुम मेरे सोने दिया पुत्र, ठीक हैं, खुश हैं, आबाद हैं, जिथे रहन खुश रहन खरीयत रहन आबाद रहन हसते रहन मुस्कुराते रहन, मेरिया दुआवां मेरे दिया पुत्रां दे नाल नाल, अल्लाह पाक उन्होंने सदा ही खुश रखे। ते मैं जी अज सालन बना रही हाँ लोबिया ते आलू। ए जी लोबिये दे दाने निकले पे ने, ऐ वेख सकते हो ऐ उत हरी मिर्च पई है, ए जी दाने निकले लोबिया तो एक बिच पावांगी, आलू तो सोहना सालन बना के रोटी बना ऐ मैं उत्ते सालन रख के फिर आटा गुन के तो रोटी बना इंशाल्लाह। छोना पुत्र ना तेरी वाल वाल जिंदड़ी होवे तू नवा नरवैरा हो, गंडा मान ले आंदा ही हमसाया तो मैं जाना एक कमेंट आया सी जी यानी कि मेरी परसों पहले की जी वीडियो है ना अपलोड हुई सी उनके साइकिल वाली यानी कि जरा ना इतने साइकिल जाना खला रहा सी ते उनका जरा कमेंट है ना वो आया सी ते मैं जो रिप्लाई जाना वो दे देव रिप्लाई है छोटा जहा सा रिप्लाई है व्डा कौन एडा कि जरा साइकिल है ना तुसी अपने लिए ले आओ। मैनू कमेंट आया कि आस पास जोड़ा गाँव है ना उन्होंने चला गया तो जहाँ माड़ा मोटा जो पा देना वो कर लिया, सड़क तो वग गया पक्की तो वग गया यानी कि जिधर भी आना जाना है ना छोटा मोटा काम साइकिल तो कर लिया। साइकिल जी ले तो लगी है लेकिन गर्मी काफ़ी है एक तो बकाया एक जहाँ अज तिकर जेब पैसे को नहीं इन्ने कि साइकिल जहाँ तकरीबन पाकिस्तान ना 24 से 25 हज़ार का नवा है तो सैकेंड हैंड जहाँ 10-12 का जहाँ कुछ वल अलग लभला
ਜੇ ਪਾਕਿਸਤਾਨ ਤੁਹਾਨੂੰ ਪਤਾ ਕਿ ਮਹਿੰਗਾਈ ਜਿਹੜਾ ਕਾਫੀ ਸਾਰੀ ਹੈ, ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਅਜੇ ਤੀਕਰ ਤਾਂ ਜੇਬ ਵੀ ਨਹੀਂ ਸਾਥ ਦਿੰਦੀ ਪਈ, ਅਤੇ ਇਸ ਵਜ੍ਹਾ ਨਾਲ ਫਿਰ ਸਾਈਕਲ ਇੰਨਾ ਉਹ ਨਹੀਂ ਨਵਾਂ ਆਉਂਦਾ ਪਿਆ। ਅਗਰ ਜੇ ਸਾਈਕਲ ਨਵਾਂ ਆ ਜਾਂਦਾ ਤਾਂ ਕੰਮ ਜਿਹੜਾ ਅੱਛਾ ਸੀ, ਬਿਹਤਰ ਸੀ। ਸਰਦੀਆਂ ਜਿਹੜਾ ਇਨਸ਼ਾਅੱਲਾ ਸਾਈਕਲ ਲਵਾਂਗੇ, ਅੱਲਾਹ ਤਾਲਾ ਨੇ ਤੋਫੀਕ ਦਿੱਤੀ ਅਤੇ ਇਨਸ਼ਾਅੱਲਾ ਤਾਲਾ ਜਿਹੜਾ ਨਹੀਂ ਹੈ ਤਾਂ ਨਾ ਸਹੀ ਹੈ। ਆਪਾਂ ਕੀ ਕਹਿ ਸਕਦੇ ਹਾਂ, ਨਾ ਕੋਈ ਆਪਣੇ ਯਾਨੀ ਕਿ ਕੁਛ ਲੜਾਈ ਕਿਸੇ ਨਾਲ, ਨਾ ਕੋਈ ਬੜਾਈ ਹੈ। ਸਾਈਕਲ ਉਹਨਾਂ ਦਾ ਹੈਗਾ ਸੀ, ਉਹ ਲੈ ਗਏ ਨੇ। ਅਗਰ ਜੇ ਪਿਆਰ ਰਹਿੰਦਾ ਦੋ ਤਿੰਨ ਦੇ ਜਿਹੜੇ ਝੂਟੇ ਨਾ, ਉਹ ਅਲਹਮਦੁਲਿਲਾ ਮੈਂ ਨਹੀਂ ਲੈਣਾ। ਚਲੋ ਹੁਣ ਜੇ ਨਾ ਨਹੀਂ ਹੈ ਤਾਂ ਫਿਰ ਗੁਜ਼ਾਰਾ ਜਿੰਨਾ ਇਵੇਂ ਕਰਨੇ ਆ ਮੋਟਰਸਾਈਕਲ 'ਤੇ। ਦੇਖੋ ਲਾਲੀਆਂ ਨਾ ਧੋ ਕੇ ਫਰੈਸ਼ ਹੋ ਕੇ ਸੀਮਨ ਸੂਮਨ ਵਾਹ ਕੇ ਅਤੇ ਆ ਗਈਆਂ ਸਾਡੇ ਘਰ 'ਤੇ ਹੁਣ ਉਚਲੀਆਂ ਗਈਆਂ ਨੇ। ਅੱਛਾ ਜੀ, ਅਲਹਮਦੁਲਿਲਾ ਜੀ, ਲੋਬੀਏ ਦੇ ਬੀਜ ਯਾਨੀ ਕਿ ਲੋਬੀਏ ਦਾ ਫਲ ਅਲਹਮਦੁਲਿਲਾ ਰੈਡੀ ਹੋ ਗਿਆ, ਔਰ ਦੁਬਾਰਾ ਜਿਹੜਾ ਉੱਤੋਂ ਹੋਰ ਜਿਹੜਾ ਕੱਚਾ ਹੈ ਨਾ ਉਹ ਕੱਟਿਆ ਜਾ ਰਿਹਾ। ਪੱਕੇ ਦਾਣੇ ਘੱਟ ਦਿੰਦੇ ਨੇ, ਹਾਂਜੀ, ਅਤੇ ਜਿਹੜਾ ਕੱਚਾ ਹੁੰਦਾ ਹੈ, ਹਾਂਜੀ, ਉਹ ਦੁਆ ਅਸੀਂ ਕੱਟ ਲੈ। ਅੱਛਾ, ਇਹ ਵੀ ਦੋਵੇਂ ਪਾ ਦੇ। ਨਹੀਂ ਨਹੀਂ ਬਸ, ਇਹ ਜੀ ਆ ਗਿਆ ਸਾਡਾ ਮਕਾਈ ਵੀ, ਪਿਆਜ਼ ਅਤੇ ਹਰੀਆਂ ਮਿਰਚਾਂ ਅਤੇ ਥੱਲੇ ਲਸੁਣ ਪਿਆ। ਇਹ ਦੇਖ ਕਿੱਥੇ ਆ ਮੰਡੀ ਆਪਾਂ ਚਾਹੀਦੀ, ਠੰਡ ਲੱਗਦੀ ਪਈ ਕੀ ਗੱਲ ਸਕੂਲ ਲਵਾ ਲਈਏ ਆਪੇ ਲਾ ਲਾ ਗਿਆ ਆਪੇ ਲਾ ਲਾ ਸੀ ਲੂਗੀ ਮੇਰੇ ਕੋਲ ਆ ਵੀ ਨਾ ਲੈ ਤੂੰ ਮਹਿਮਾਨ ਤਕਰੀਬਨ ਮੇਰੀ ਕੱਲ੍ਹ ਵਾਲੀ ਵੀਡੀਓ 'ਚ ਵੀ ਆ ਚੁੱਕਿਆ। ਹੋਰ ਸੁਣਾ, ਤਬੀਅਤ ਸੇ ਠੀਕ ਹੈ? ਸ਼ੁਕਰ ਹੈ, ਕੀ ਕਰ ਰਿਹਾ ਅੱਜ ਕੱਲ੍ਹ? ਕੁਛ ਵੀ ਨਹੀਂ, ਵਿਹਲੇ ਵਿਹਲੇ ਆਹੋ ਵਿਹਲਾ ਕਿਉਂ, ਕੰਮ ਕੁੰਮ ਕਰ ਕੋਈ? ਸਵੇਰੇ ਜਾਣਾ ਮੰਡੀ। ਮੰਡੀ? ਮੰਡੀ ਕੀ ਕਾਰੋਬਾਰ ਕਰਨਾ? ਸਬਜ਼ੀ ਵੇਚਾਂਗੇ। ਅੱਛਾ, ਸਬਜ਼ੀ ਹੋਰ ਆਪਦੀ ਜਾਂ ਕਿਸੇ ਦੁਕਾਨ 'ਤੇ? ਕਿਸੇ ਦੁਕਾਨ 'ਤੇ। ਅੱਛਾ, ਕਿਸੇ ਦੁਕਾਨ 'ਤੇ ਯਾਨੀ ਕਿ ਕੰਮ 'ਤੇ ਕਰਦੇ ਹੋ? ਹਾਂ, ਠੀਕ ਹੈ ਠੀਕ ਹੈ। ਹੋਰ ਕੋਈ ਨਵੀਂ ਤਾਜ਼ੀ? ਨਵੀਂ ਤਾਜ਼ੀ ਕੋਈ ਕੁਮ। ਅੱਛਾ, ਮੰਡੀ 'ਚ ਕੀ ਰੇਟ ਹਰ ਚੀਜ਼ ਵੇਚਦੇ ਹੋ? ਰੇਟ ਤਾਂ ਪਤਾ ਸਵੇਰੇ ਲੱਗੇਗਾ ਜੋ ਵੀ। ਅੱਛਾ, ਸਵੇਰੇ ਲੱਗੇਗਾ। ਔਰ ਜੀ ਉਹ ਸਾਹਮਣੇ ਜਾ ਰਿਹਾ ਜਹਾਜ਼, ਦੇਖ ਲਓ, ਐਂ ਵੇਖ ਲਓ ਚਾਰਜ ਜੀ, ਚਾਰਜ ਮਾਸ਼ਾਅੱਲਾ ਜੀ ਸਾਡੇ ਗਾਰ ਤੂੰ। ਅੱਜ ਹੀ ਕਡੋਲ ਹੈ ਅੱਜ। ਹੁਣ ਕੁਝ ਪੱਤਰ ਜਿੰਨਾ ਹਲਣੇ ਸਟਾਰਟ ਹੋਏ ਨੇ ਸੁਬਹੋ ਦੇ, ਸੁਬਹੋ ਦਾ ਵੱਟ ਵੱਜਿਆ ਹੋਇਆ ਅਤੇ ਹੁਣ ਜਿਹੜਾ ਕੁਛ ਠੰਡੀ ਠੰਡੀ ਹਵਾ ਆ ਰਹੀ, ਕਿਉਂਕਿ ਤਕਰੀਬਨ ਸਾਡੇ ਜਿਹੜਾ ਸ਼ਹਿਰ ਉਕਾੜਾ ਹੈ ਨਾ, ਉਹਦੇ 'ਚ ਕੱਲ੍ਹ ਇੰਨੀ ਕੁ ਬਾਰਿਸ਼ ਹੋਈ ਨਾ ਵੀ ਗੱਲ ਛੱਡ ਦਿਓ। ਓਏ ਹੋਏ, ਇੰਨੀ ਬਾਰਿਸ਼, ਇੰਨੀ ਬਾਰਿਸ਼, ਲੇਕਿਨ ਸਾਡੇ ਕੋਲ ਜਿੰਨਾ ਉਨੀ ਬਾਰਿਸ਼ ਨਹੀਂ ਆ ਰਹੀ। ਚਲੋ ਜੀ, ਜੋ ਵੀ ਇਹ ਮੌਸਮ ਜਿੰਨਾ ਵੀ ਹੋਵੇ, ਜਿਹੜਾ ਵੀ ਹੋਵੇ, ਅੱਲਾਹ ਤਾਲਾ ਦਾ ਮੌਸਮ ਭੇਜਿਆ ਹੋਇਆ, ਪਿਆਰਾ ਮੌਸਮ ਔਰ ਸੁਹਾਨਾ ਮੌਸਮ ਬਣਿਆ ਖਲਾ ਹੁਣ ਤਾਂ ਮਾਸ਼ਾਅੱਲਾ ਜੀ। ਚਾਰ ਚੁਫੇਰੇ ਬੱਦਲ ਆ ਗਏ ਨੇ ਅਲਹਮਦੁਲਿਲਾ ਜੀ, ਇੱਧਰ ਨਜ਼ਰ ਮਾਰੀਏ ਬੱਦਲ ਨੇ, ਇੱਧਰ ਨਜ਼ਰ ਮਾਰੀਏ, ਲੇਕਿਨ ਜਿਹੜੀ ਦਰਮਿਆਨੀ ਜਗ੍ਹਾ ਹੈ ਨਾ, ਇੱਥੇ ਬੱਦਲ ਕੋਈ ਨਹੀਂ ਹੈਗੇ। ਇੱਥੇ ਜਿਹੜਾ ਆਸਤਾ ਆਸਤਾ ਆ ਰਹੇ ਨੇ, ਅਤੇ ਆਸਤਾ ਆਸਤਾ ਜਿਹੜੀ ਬਾਰਿਸ਼ ਹੈ ਨਾ, ਉਹ ਆਉਣਾ ਸਟਾਰਟ ਹੋਵੇਗੀ। ਕੋਈ ਪਤਾ ਨਹੀਂ ਬਾਰਿਸ਼ ਆਵੇ ਜਾਂ ਨਾ ਆਵੇ, ਇਹਦਾ ਕੋਈ ਮਾਲੂਮ ਨਹੀਂ ਕਰੀ। ਅਲਹਮਦੁਲਿਲਾ ਜੀ ਤੜਕਾ ਜਿਹੜਾ ਸਟਾਰਟ ਹੋ ਗਿਆ, ਯਾਨੀ ਕਿ ਲੱਗ ਗਿਆ। ਪਾਣੀ ਛੱਡਦੇ ਹਾਂ।
ਸਿਰਫ ਔਰ ਸਿਰਫ ਅਸੀਂ ਪਲੇਟ 'ਚ ਗੁੰਨਦੇ ਪਏ ਹਾਂ, ਉਹਦੀ ਵਜ੍ਹਾ ਇਹ ਹੈ ਕਿ ਆਟਾ ਸਿਰਫ ਅਸੀਂ ਇੱਕ ਰੋਟੀ ਦਾ ਗੁੰਨਣਾ, ਅਸੀਂ ਕਿਹਾ ਜਿਹੜਾ ਪਰਾਤ ਨਾ ਐਵੇਂ ਤਕੱਲੂ ਫਿਰ ਕਿਆ ਪਾਉਣਾ, ਪਲੇਟ ਜਿਹੜਾ ਆਟਾ ਨਾ ਉਹੀ ਗੁੰਨ ਲੈਂਦੇ ਹਾਂ। ਇਹ ਬੜੀ ਕਰਮਾਂ ਵਾਲੀ ਹੈ। ਹਾਂਜੀ, ਜਦੋਂ ਅਸੀਂ ਵੱਖਰੇ ਹੋਇਆ ਨਾ। ਹਾਂਜੀ, ਅੱਛਾ, ਜਦੋਂ ਯਾਨੀ ਕਿ ਸੁਸਰਾਲ ਨਾਲ ਵੱਖਰੇ ਹੋਇਆ ਵੱਖਰੇ ਆਟੋ। ਇਹ ਬੜੀ ਤਰੀਖੀ ਪਲੇਟ ਫਿਰ ਤਾਂ ਵੇਖ ਲਾ ਕਹਿੰਦੀ ਕਿੰਨੀ ਉਮਰ ਪਲੇਟ ਜੀ। ਗਾਇਸ ਮਾਸ਼ਾਅੱਲਾ ਸਾਡਾ ਆ ਗਿਆ ਆਲੂ ਲੋਬੀਆ, ਆਲੂ ਲੋਬੀਆ ਆ ਗਿਆ, ਆਲੂ ਲੋਬੀਆ ਮਾਸ਼ਾਅੱਲਾ ਜੀ, ਮਾਸ਼ਾਅੱਲਾ ਜੀ। ਖਾਣਾ ਚਾਹੁੰਦੇ ਹੋ ਸੱਤ ਬਿਸਮਿਲਾ, ਸੌ ਬਿਸਮਿਲਾ, ਪਹਿਲਾ ਨਿਵਾਲਾ ਬਿਸਮਿਲਾ ਜੀ, ਮਾਸ਼ਾਅੱਲਾ ਜੀ। ਹਾਏ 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 ਹਾਏ, ਐਡਾ ਖੂਬਸੂਰਤ ਬਿਸਮਿਲਾ ਜੀ।